जब आए बरसाए हमको तरसाए ऐसा कोई ਕਿੱਥੇ ਰਹੇ ਅੱਜ ਘੁੰਮਣ ਸੈਂਟਾ ਜਾਦੂ ਆ ਨਵਾਂ ਬੰਦਾ ਆਇਆ ਇਹ ਵੀ ਬੰਦਾ ਸਾਡੀ ਵੀਡੀਓ 'ਚ ਪਹਿਲੀ ਵਾਰੀ ਆ ਇਹਨੂੰ ਤੁਸੀਂ ਜਾਣਦੇ ਹੀ ਹੋ ਇਹ ਭਾਜੀ ਵੀ ਨਵੇਂ ਆਏ ਹੈਗੇ ਵੀਡੀਓ 'ਚ ਥੱਲੇ ਨਾ ਜਾ ਪਈ ਓ ਵਾਹ ਲਾ ਲਓ ਇੱਥੇ ਉਹ ਤੰਦੂਰੀਆ ਸਾਡੇ ਕੋਲ ਹੈਗਾ ਉਹ ਦੇਖੋ ਧਿਆਨ ਨਾਲ You know, it's recording and you come with me watch this video. This man ਪਾਣੀ ਆ ਲੈ ਗਿਆ ਉਹ ਹੀਟਰ
ਨੈਚੁਰਲ ਸੋਰਸ ਨਾਮ ਨਾ ਠੰਡਾ ਪਾਣੀ ਬਹੁਤ ਪੈਰੇ ਵੇਖ ਪੈਰ ਹੋਵੇ ਮੇਰੇ ਕਿੱਡੇ ਗੋਰੇ ਗੋਰੇ ਆ ਸੋਹਣੇ ਸੋਹਣੇ ਪੈਰ ਦਿਸ ਇਜ਼ ਗੁਫਾ ਤੇ ਇਹਦੇ ਅੰਦਰ ਰਹਿੰਦਾ ਸ਼ੇਰ ਜਿਹੜਾ ਕਦੀ ਬਾਹਰ ਨਹੀਂ ਆਉਂਦਾ ਸੀਲ ਰਹਿੰਦੀ ਸੀਲ ਇਨਸਾਈਡ ਉਹ ਇਹ ਲੱਭ ਕੀ ਰਿਹਾ ਇਹ ਕੁਛ ਲੱਭਦਾ ਮਾੜੀ ਜਗ੍ਹਾ ਤੈਨੂੰ ਕਦੀ ਲੈ ਕੇ ਆਵਾਂ बड़ी जबरदस्त गुफा हेलो हे ओला ओला हाँ जी किवें हैगा कोई Look in here. Look here. don't go inside ਸਾਡੀ ਗਾਰੰਟੀ ਕੋਈ ਨਹੀਂ ਹੈਗੀ ਬਈ ਬੰਦਾ ਚੱਲਾ ਆਪਣੀ ਮਰਜ਼ੀ ਨਾਲ I think ਆਪਾਂ ਸੋਚ ਰਹੇ ਅੰਦਰ ਜਾਣਾ ਚਲਿਏ ਹੋ ਸਕਦਾ ਅੰਦਰ ਰਾਜੇ ਮਹਾਰਾਜਿਆਂ ਨੇ ਅੰਦਰ ਸੋਨਾ ਦੱਬ ਕੇ ਰੱਖਿਆ ਹੋਵੇ ਹਾਂ ਜਿੰਨੀ ਹੋਣਾ ਅੰਦਰ ਜਾਂ ਹੋ ਸਕਦਾ ਸਾਨੂੰ ਅੰਦਰੋਂ ਉਹ ਚਿਰਾਗ ਜਿਨੀ ਆ ਜਾਏ ਤੁਹਾਡਾ ਪਿਆਰ ਨਾਲ ਵੱਜ ਗਿਆ या चले अंदर जाके देखते हैं अंदर से यार ये पत्थरों के ऊपर मेरे को तो छुपे ट्राई कर सकते तो पैन किया था अंदर सांप होने हैं आ जा सांप होने अंदर स्नेक्स इनसाइड ओह रियली या स्नेक तो स्नेक्स तो हर जगह you think so या नो आई एम श्योर 100% श्योर Snakes always live like that. snakes और bats होते हैं bats भी होते हैं Yeah. मैं बैटमैन बन के बाहर निकला Yeah. ये ना होवे snake man भी ना बन वो जड़ा गोलमाल फिल्म वाला ਆ ਦੇਖੋ ਜੀ ਇਹ ਵੱਡੇ ਬੰਦੇ ਆਏ ਅੱਗ ਲਾਉਣ ਲਈ ਵੱਡੇ ਕਾਰੀਗਰ ਓਏ ਤੇਰਾ ਕੌਣ ਵਿਚਾਰਾ ਓਏ ਦੁੱਲਾ ਪੱਟੀ ਵਾਲਾ ਓਏ ਤਲੇ ਦੇ ਧੀ ਵੀ ਆਈ ਓਏ ਸ਼ੱਕਰ ਪਾਈ ਓਏ ਕੁੜੀ ਦਾ ਸਾਲੂ ਬਾਟਾ मेरी एक्सपीरियंस ਹੁੰਦਾ ਹੈ ਰਾਹੁਲ ਭਾਈ ਤੇ ਆਏ ਨਹੀਂ ਅੱਗ ਲੱਗੀ ਨਹੀਂ ਲੈ ਗਿਆ
ਦਾਗ ਪਾਇਆ ਮੇਰੇ ਚੋਂ ਦੇ ਇਹ ਤਾਂ ਕੁੱਤੇ ਤੇਰਾ ਗੋਡੇ ਤੇ ਹਾਂ ਯਾਰ ਤੇਲ ਇਹਨੂੰ ਕਹਿੰਦੇ ਤੇਲ ਤੇਲ ਗੋਡਿਆਂ ਤੇ ਕਿਹੜੇ ਤੇਲ ਤੇਲ ਉਹਦੇ ਮੂੰਹ ਤੇ ਹਾਂ ਇਹ ਸਾਡਾ ਬੋਡੀ ਹੁੰਦਾ ਮਿਕਸ ਕਰਕੇ ਪੀਏ लगा दो काली नहीं है ताकि लेता ऐसा कोई साथी हो ऐसा कोई प्रेमी हो प्यास दिल की बुझा जाए नीले नीले अंबर पर चांद जब आए चांद बरसाए बरसाए New brother from Arab. Saudi Arabia. If you like the video, yeah go ahead, share it, subscribe, like, and share give it all you got. yeah Subscribe करती कमीज की बातचीत